जी अस्सलाम वालेकुम जी दोस्तों, की हाल चाल ने? सारे दे ठीक ठाक हो, खैर खरीत दे नाल हो सारे दोस्त? ये कहिंदे सी जैन भाई शौक कराओ, तो अज मैं लाहौर जाना सी, लेकिन मेरे एक दोस्त ने आमर जौकी साहब वो आए सी कराचियों, तो उन्होंने कहा है जैन भाई तुहाडा मुलाकात करनी है, तो राणा साहब ना मुलाकात करनी है, वो बस पहुँच गए ने इंशाल्लाह ताला उन्होंने वास्ते फैसलाबाद, अज मैं कह रहा नहीं तो लाहौर जाना सी। तो सब तो अच्छी और खुशनसीबी की साड़ी गल है कि मैनू तुहानू सारे दोस्तों खुद पता कि मैनू आप कपूतरा का जनून है, तो हर रोज़ हमेशा मेरी कोशिश ये होंगी कि अच्छे तो अच्छे उस्ताद का अच्छे तो अच्छे प्लेयर का तुहानू शौक करावा और तुहानू मतलब उन्होंने छत्ता का करावा जिन्होंने कबूतर उड़ा के दिखाए और फिर उड़े उड़ाए किसी कबूतर के जोड़े का तुहानू शौक करावा ताकि तुहानू देखने सीखने कुछ मिले, तो इंशाल्लाह ताला उम्मीद है तुहानू मज़ा आएगा। मैं जिस शख्सियत को मौजूद हाँ फैसलाबाद के जनाब उस्ताद असलम भट्ट साहब के राइट हैंड ने, शागिर्द खास ने, उन्होंने इन्हों उस्तादी पग दिती हुई है और बड़े फाइटर प्लेयर ने। सब तो मज़े की गल है इस सीज़न के उन्होंने कबूतर भी बीमार से और ठीक नहीं सी, वायरस के बहुत कबूतर उन्होंने मरिया भी, लेकिन जो कि एसोसीएशन के चेयरमैन से तो उन्होंने कहा बेशक एक कबूतर खुडे के रह जाए मैं इंट्रियां पूरी देंगा और शौक जोड़ा हो सकिया सारे ना करा। तो जनाब उस्ताद पौमी जट साहब किसी तारफ के मुहताज नहीं, बड़ा टाइम उन्होंने फैसलाबाद के शौक के हवाले ना गुजारिया। मेरा अरसा 16-17 साल तो 18 साल तो इन्हों कबूतरबाजी का तलक है, उस तो पहले का यह शौक कर रहे हैं। एक इन्हों के भाई ने जनाब उस्ताद लाखा जट साहब, वो इन्ह के शाना बशाना रेंदे ने और जिते कि कमी पेशी कोई नज़र आती है वो पूरा मोढ़ा ला के रखते हैं, वो इन्हों की कमी पेशी जी दूर कर देंगे। तीसरा हाजी इशफाक साहब ने कारोबारी मामलात तो बाद जिस वक्त उन्हों को टाइम मिले उन्हों की भी कोशिश होंगी है कि मैं कबूतरों को आ जा। दोनों भरावों को बड़ा शौक है कबूतरबाजी का और पौमी भाई ने बड़े घट अरसे मतलब पहले करते रहे अपने इलाके का शौक, जिस तरह ही शहर के शौक शुरू किया या फिर दूसरे नंबर पर कह लो कि उस्ताद असलम भट्ट साहब की शागिर्दी आए हैं, तो फिर इन्हों असल जी है वो अल्लाह ताला ने सही रंग ला के इन्हों जड़ा ना इन्हों की ग्राउंड बनी। बहरहाल ज़्यादा गल्ला नहीं करते, पौमी भाई ना गल कराने, उस तो बाद उड़े कबूतरा का शौक कराने और दो चार ब्रीडर अच्छे कबूतर का शौक कराने, तुम्हें मज़ा आएगा। तो सारे दोस्त अगर गुजारिश है मैं चैनल बनाया, अपना चैनल लाइक कर लो, सबसक्राइब कर लो ताकि जी मुकम्मल प्रॉपर वीडियो फेसबुक तो बाद यही वीडियो रिकॉर्डेड जी है वो यूट्यूब चैनल के उपर भी मिलेगी। यूट्यूब चैनल का नाम है बर्ड न्यूज़ डॉट जैन जट, तो अगर फेसबुक के उपर किसी दोस्त ने मेरी आई डी सर्च करनी, अक्सर कहते हैं सानू पता ही नहीं कि तुहाडी फेसबुक आई डी भी है, फेसबुक आई डी मेरी जैन जट के नाम के उपर है, मेरी अपनी प्रोफाइल पिक्चर लगी हुई है। तो राणा मुन्ना साहब भी साढ़े नाल आ गए ने, देख रहे हैं राणा साहब, बस मैं आ गया तुहाडे को, तो राणा साहब का फोन आया सी ते मैं उन्होंने कहा मैं 10 मिनट पहुँच रहा, तो हूँ फेसबुक के नाल लाइव आ गए राणा साहब। बहरहाल पौमी भाई की तरफ करते हैं कैमरे का रुख, तो मजीद जड़िया गल्लां ने पौमी भाई दे नाल करांगे इंशाल्लाह। जी अस्सलाम वालेकुम जी। वालेकुम अस्सलाम चेयरमैन साहब, सब तो पहले तो तुहानू बहुत बहुत मुबारक होवे, बड़े अच्छी तुहाडी परफॉर्मेंस रही और बड़ा अच्छा तुहाडा मुकाबला रहा, बड़े अच्छे तुहाडे कबूतर उड़े, तो सब तो पहले तुसीं गल दी जिहड़ी शुरुआत है कित्थों करोगे, अपने उस्तादां दे हवाले नाल की कहना चाहोगे, जो मैं गल्लां कहीआं सही सी? बिल्कुल जी, माशाल्लाह तुसीं जैन भाई जितनियां भी गल्लां कीतीआं ने ना माशाल्लाह सोहणियां कीतीआं ने और सही कीतीआं। जी जी, ए मेरे उस्ताद होरां दी बड़ी रहनुमाई है मेरे उपर, बड़ा प्यार करते ने उस्ताद असलम भट्ट, अपनी चेहरा बिरका पाकिस्तान की शान है, ठीक है, और ये माशाल्लाह मेरी जित का भी सारा क्रेडिट जो है ना वो अल्लाह ताला तो बाद मेरे उस्ताद का ही। अच्छा जी, माशाल्लाह, तो उन्होंने बूटा लाया, उन्होंने मेहरबानी है, उन्होंने कबूतर ने सारे जी, उन्हों का ही दाना पानी है जी, असं तो सिर्फ अपना शौक पूरा कर रहे हैं और अल्लाह ताला सानू उस चीज़ का रिजल्ट दे रहे हैं। माशाल्लाह माशाल्लाह। अच्छा, तो पोजिशन के हवाले ना दसो, कोई की पोजिशन रही थोड़ी, किन्ने बजे तक लास्ट कबूतर बैठे थोड़े? पोजिशन कबूतर तो मेरे 6 बजे तक बैठे ने, माशाल्लाह 180 घंटे 20 मिनट बने ने। अच्छा, तो माशाल्लाह काफ़ी ज़्यादा पोजिशन ते असी टूर्नामेंट दे विच आए हैं। माशाल्लाह, हाँ जी, किस तरह पोजिशन की सैटिंग है? पोजिशन की सैटिंग इस तरह हैगी है कि असी अपना फैसलाबाद फ्लाइंग एसोसीएशन चौधरी कमरो जमान ग्रुप
ਜੀ ਉਹਦੇ ਚ ਮਾਸ਼ਾਅੱਲਾ ਅਸੀਂ ਇੱਕ ਬਹੁਤ ਬੜਾ ਟੂਰਨਾਮੈਂਟ ਕਰਵਾਇਆ ਹੈ ਗ੍ਰੈਂਡ ਟੂਰਨਾਮੈਂਟ ਅੱਛਾ ਜੀ 25,000 ਐਂਟਰੀ ਵਾਲਾ ਜੀ ਉਹਦੇ ਚ ਮਾਸ਼ਾਅੱਲਾ ਸਾਡੀਆਂ ਜਿੰਨੀਆਂ ਵੀ ਛੱਤਾਂ ਸੀ ਟੌਪ ਪਲੇਅਰ ਛੱਤਾਂ ਸੀਗੀਆਂ ਹਾਂਜੀ ਠੀਕ ਹੈ ਔਰ ਉਹਦੇ ਵਿੱਚ ਅੱਲਾਹ ਤਾਲਾ ਨੇ ਸਾਨੂੰ ਤੀਸਰੀ ਪੋਜੀਸ਼ਨ ਜਿਹੜੀ ਹੈ ਉਹ ਸ਼ੁਕਰ ਅਲਹਮਦੁਲਿਲਾ ਅਸੀਂ ਉਹਦੇ 'ਚ ਹਾਸਲ ਕੀਤੀ ਹੈ ਠੀਕ ਹੋ ਗਿਆ ਮਾਸ਼ਾਅੱਲਾ ਉਸ ਤੋਂ ਬਾਅਦ ਸਾਡਾ ਜਿਹੜਾ ਚੈਂਪੀਅਨਸ਼ਿਪ ਵਾਲਾ 10,000 ਐਂਟਰੀ ਵਾਲਾ ਸਾਡਾ ਟੂਰਨਾਮੈਂਟ ਸੀਗਾ ਉਹਦੇ 'ਚ ਮੇਰੀ ਚੌਥੀ ਪੋਜੀਸ਼ਨ ਜਿਹੜੀ ਹੈ ਉਹ ਆਈ ਅੱਛਾ ਜੀ ਉਸ ਤੋਂ ਇਲਾਵਾ ਇੱਕ ਟੂਰਨਾਮੈਂਟ ਦੋ ਗਰੁੱਪਾਂ ਦੇ ਦਰਮਿਆਨ ਅਸੀਂ ਸਾਡੀ ਜ਼ਾਤੀ ਹੀ ਯੂਨੀਅਨ ਹੈ ਉਹ ਆਪਣਾ ਕੀ ਭਲਾ ਜਿਹਾ ਨਾਂ ਹੈ ਉਹਦਾ ਯੂਨਾਈਟਿਡ ਯੂਨਾਈਟਿਡ ਪਿਜਨ ਫਲਾਇੰਗ ਐਸੋਸੀਏਸ਼ਨ ਮਾਸ਼ਾਅੱਲਾ ਉਹਦੇ ਵਿੱਚ ਵੀ ਮੇਰੀ ਪੰਜਵੀਂ ਪੋਜੀਸ਼ਨ ਅੱਛਾ ਆਈ ਹੈਗੀ ਹੈ ਉਸ ਤੋਂ ਇਲਾਵਾ ਸਾਡੇ ਇਲਾਕਾਈ ਟੂਰਨਾਮੈਂਟ ਕਾਫੀ ਜ਼ਿਆਦਾ ਹੋਏ ਨੇ ਜਿਨ੍ਹਾਂ ਦੇ ਵਿੱਚ ਟਾਊਨ ਦੇ ਵਿੱਚ ਮਾਸ਼ਾਅੱਲਾ ਮੈਂ ਦੋ ਟੂਰਨਾਮੈਂਟ ਵਿਨ ਕੀਤੇ ਨੇ ਅੱਛਾ ਜੀ ਜਿਹਦੇ ਵਿੱਚ ਇੱਕ ਦੂਸਰੀ ਪੋਜੀਸ਼ਨ ਔਰ ਇੱਕ ਤੀਸਰੀ ਪੋਜੀਸ਼ਨ ਹਾਸਲ ਕੀਤੀ ਅੱਛਾ ਜੀ ਉਸ ਤੋਂ ਇਲਾਵਾ ਇੱਧਰ ਮਨਸੂਰਾਬਾਦ ਵਾਲੀ ਸਾਈਡ ਦੇ ਉੱਪਰ ਸ਼ਾਈਨ ਪਿਜਨ ਕਲੱਬ ਦੇ ਨਾਂ ਤੋਂ ਟੂਰਨਾਮੈਂਟ ਉਡਾਇਆ ਗਿਆ ਉਹਦੇ 'ਚ ਮੇਰੀ ਤੀਸਰੀ ਪੋਜੀਸ਼ਨ ਆਈ ਹੈ ਮਨਸੂਰਾਬਾਦ ਯੂਨੀਅਨ ਦੇ ਵਿੱਚ ਵਨਡੇ ਦੇ ਵਿੱਚ ਫਸਟ ਪੋਜੀਸ਼ਨ ਦੋ ਰੋਜ਼ਾ ਦੇ ਵਿੱਚ ਦੁਬਾਰਾ ਫਸਟ ਪੋਜੀਸ਼ਨ ਫਿਰ ਉਹਨਾਂ ਦਾ ਇੱਕ 3 ਰੋਜ਼ਾ ਸੀਗਾ ਉਹਦੇ ਵਿੱਚ ਵੀ ਮਾਸ਼ਾਅੱਲਾ ਮੇਰੀ ਫਿਰ ਫਸਟ ਪੋਜੀਸ਼ਨ ਅੱਛਾ ਮੈਂ ਹਾਸਲ ਕੀਤੀ ਨਹੀਂ ਨਹੀਂ ਠੀਕ ਹੈ ਤੇ ਮਾਸ਼ਾਅੱਲਾ ਮੈਂ ਤਕਰੀਬਨ ਕੋਈ 9 ਤੋਂ 10 ਟੂਰਨਾਮੈਂਟ ਜਿਹੜੇ ਵਿਨ ਕੀਤੇ ਆ ਔਰ ਮੈਂ 11 ਟੂਰਨਾਮੈਂਟ ਦੇ ਵਿੱਚ ਸੀਗਾ ਮਾਸ਼ਾਅੱਲਾ 11 ਟੂਰਨਾਮੈਂਟ ਚ ਹਿੱਸਾ ਲਿਆ 9 ਵਿਨ ਕੀਤੇ ਅੱਛਾ ਸਰ ਐਸੋਸੀਏਸ਼ਨ ਦੇ ਵਾਲੇ ਨਾਲ ਕੀ ਕਹਿਣਾ ਚਾਹੋਗੇ ਕੈਸੀ ਐਸੋਸੀਏਸ਼ਨ ਤੁਹਾਡੀ ਕੈਸੇ ਸਰਬਾਨੀ ਸਰਪ੍ਰਸਤੀ ਵਾਲਾ ਨੇ ਤੁਹਾਨੂੰ ਬਿਲਕੁਲ ਜੀ ਮੈਂ ਆਪਣੀ ਔਰ ਕੈਸੀ ਤੁਹਾਡੀ ਟੀਮ ਹੈ ਸਾਰੀ ਮੈਂ ਉਹੀ ਤੁਹਾਨੂੰ ਦੱਸਾਂਗਾ ਹੁਣ ਸਾਰੀ ਟੀਮ ਦੇ ਬਾਰੇ 'ਚ ਮਾਸ਼ਾਅੱਲਾ ਚੌਰੀ ਕਮਰੋ ਜ਼ਮਾਨ ਸਾਹਿਬ ਬਹੁਤ ਜ਼ਬਰਦਸਤ ਬੰਦੇ ਨੇ ਠੀਕ ਹੈ ਉਹਨਾਂ ਦੇ ਗਰੁੱਪ ਦੇ ਵਿੱਚ ਮਾਸ਼ਾਅੱਲਾ ਜਿੰਨੇ ਵੀ ਸਾਡੇ ਭਰਾ ਨੇ ਸਾਰੇ ਹੀ ਜ਼ਬਰਦਸਤ ਪਲੇਅਰ ਨੇ ਸਪੋਰਟਸਮੈਨ ਨੇ ਚੌਰੀ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਅਸੀਂ ਇਹ ਯੂਨੀਅਨ ਦੇ ਵਿੱਚ ਟੂਰਨਾਮੈਂਟ ਜਿਹੜੇ ਕਰਾਏ ਨੇ ਮਾਸ਼ਾਅੱਲਾ ਬਹੁਤ ਜ਼ਬਰਦਸਤ ਟੂਰਨਾਮੈਂਟ ਹੋਏ ਨੇ ਸਾਡੇ ਕੋਈ ਹੇਰਾ ਫੇਰੀ ਨਹੀਂ ਕੋਈ 2 ਨੰਬਰੀ ਨਹੀਂ ਔਰ ਮੈਂ ਇੱਕ ਚੀਜ਼ ਇਹਦੇ ਵਿੱਚ ਜ਼ੈਨ ਭਾਈ ਸਭ ਤੋਂ ਅੱਛੀ ਇਹ ਹੈਗੀ ਹੈ ਕਿ ਟੀਮ ਵਰਕ ਬਹੁਤ ਅੱਛਾ ਰਿਹਾ ਸਹੀ ਉਹਦੇ ਵਿੱਚ ਸਾਡੇ ਚੌਰੀ ਕਮਰੋ ਜ਼ਮਾਨ ਸਾਹਿਬ ਉਹ ਸਾਨੂੰ ਪੂਰਾ ਗਾਈਡ ਕਰਦੇ ਰਹੇ ਨੇ ਚੌਰੀ ਜ਼ਮਾਨ ਸਾਹਿਬ ਜਿਹੜੇ ਸਾਡੇ ਸਦਰ ਨੇ ਹਾਜੀ ਜ਼ਮਾਨ ਸਾਹਿਬ ਜਿਹੜੇ ਨੇ ਉਹ ਸਾਡੇ ਸਦਰ ਹੈਗੇ ਨੇ ਉੱਧਰੋਂ ਬਹੁਤ ਸਪੋਰਟ ਮਿਲਿਆ ਸਾਨੂੰ ਠੀਕ ਹੈ ਉਸ ਤੋਂ ਬਾਅਦ ਸਾਡੇ ਸੀਨੀਅਰ ਰਾਣਾ ਮੁੰਨਾ ਸਾਹਿਬ ਚੀਫ ਐਗਜ਼ੈਕਟਿਵ ਠੀਕ ਹੈ ਉਹਨਾਂ ਨੇ ਬਹੁਤ ਸਪੋਰਟ ਕੀਤਾ ਉਸ ਤੋਂ ਬਾਅਦ ਮੈਂ ਆਪ ਜ਼ਾਤੇ ਖੋ ਚੇਅਰਮੈਨ ਫਿਰ ਮੇਰੀ ਪੂਰੀ ਟੀਮ ਠੀਕ ਹੈ ਉਹਦੇ ਵਿੱਚ ਰੌਕ ਆਸ਼ਫ ਉਹਦੇ ਵਿੱਚ ਇਮਰਾਨ ਸਮਾਜ ਸਟੇਟ ਫਿਰ ਉਸਤਾਦ ਰਜ਼ਾਕ ਉਸ ਤੋਂ ਬਾਅਦ ਗੋਸ਼ੀ ਠੀਕ ਹੈ ਹਾਫਜ਼ ਫਰਖਾਨ ਸਾਹਿਬ ਇਹ ਮੇਰੀ ਕਮੇਟੀ ਦੇ ਮੈਂਬਰ ਹੈਗੇ ਸਨ ਠੀਕ ਹੈ ਇਹਨਾਂ ਨੇ ਬਹੁਤ ਮੈਨੂੰ ਸਪੋਰਟ ਕੀਤਾ ਔਰ ਲਾਮਾ ਵਾ ਲਾਮਾ ਉਹਨਾਂ ਨੇ ਮੇਰੇ ਨਾਲ ਪੂਰਾ ਜਿਹੜਾ ਵਾ ਉਹ ਆਪਣਾ ਰਾਬਤਾ ਰੱਖਿਆ ਟੂਰਨਾਮੈਂਟ 'ਚ ਜੀ ਉਸ ਤੋਂ ਇਲਾਵਾ ਹਾਫਜ਼ ਸਾਹਿਬ ਜਿਹੜੇ ਨੇ ਸਾਡੇ ਮਾਸ਼ਾਅੱਲਾ ਭਰਾ ਜਿਹੜੇ ਨੇ ਉਹਨਾਂ ਦੇ 2 ਜ਼ਿੰਮੇਦਾਰੀਆਂ ਸੀ ਜੀ ਉਹਨਾਂ ਨੇ ਦੂਸਰੀ ਜ਼ਿੰਮੇਦਾਰੀ ਵੀ ਮਾਸ਼ਾਅੱਲਾ ਖੂਬ ਨਿਭਾਈ ਆਪਣੀ ਅੱਛਾ ਜੀ ਠੀਕ ਹੈ ਉਹਨਾਂ ਨੇ ਪੂਰਾ ਹੱਕ ਅਦਾ ਕੀਤਾ ਉਹਦੇ ਤੋਂ ਬਾਅਦ ਰਿਜ਼ਵਾਨ ਕੈਸਰ ਸਾਹਿਬ ਠੀਕ ਹੈ ਮਾਸ਼ਾਅੱਲਾ ਉਹਨਾਂ ਨੇ ਜਿਹੜੀ ਜ਼ਿੰਮੇਦਾਰੀ ਦਿੱਤੀ ਉਹਨਾਂ ਨੇ ਵੀ ਬਹੁਤ ਜ਼ਬਰਦਸਤ ਨਿਭਾਈ ਜੀ ਉਸ ਤੋਂ ਇਲਾਵਾ ਸਾਡੇ ਆਪਣਾ ਵਹੀਦ ਮਲਕ ਵਹੀਦ ਸਾਹਿਬ ਜੀ ਠੀਕ ਹੈ ਸੈਕਟਰੀ ਸਾਡੀ ਯੂਨੀਅਨ ਦੇ ਉਹਨਾਂ ਵੀ ਦਿਨ ਰਾਤ ਲੋਕਾਂ ਦੇ ਨਾਲ ਜਿਹੜਾ ਵਾ ਪੂਰਾ ਕੋਆਪਰੇਟ ਕੀਤਾ ਜੀ ਮਾਸ਼ਾਅੱਲਾ ਸਾਡੀ ਪੂਰੀ ਟੀਮ ਠੀਕ ਹੈ ਸਾਰੀ ਟੀਮ ਨੇ ਸ਼ਹਿਜ਼ਾਦਾ ਭਾਈ ਸਾਡੇ ਸੀਨੀਅਰ ਨੈਬ ਸਦਰ ਨੇ ਮਾਸ਼ਾਅੱਲਾ ਉਹ ਸਾਡੇ ਨਾਲ ਪੂਰਾ ਤਾਵਨ ਉਹਨਾਂ ਨੇ ਹਰ ਜਗ੍ਹਾ 'ਤੇ ਜਿੱਥੇ ਉਹਨਾਂ ਨੂੰ ਬੁਲਾਇਆ ਪਹੁੰਚੇ ਆ ਹਾਂਜੀ ਉਸ ਜਗ੍ਹਾ 'ਤੇ ਆ ਕੇ ਉਹਨਾਂ ਨੇ ਸਾਨੂੰ ਨਾਲ ਗਾਈਡ ਵੀ ਕੀਤਾ ਜਿੱਥੇ ਕਿਤੇ ਉਹਨਾਂ ਦੀ ਜ਼ਰੂਰਤ ਪਈ ਉਹ ਉਹਨਾਂ ਨੇ ਸਾਡੇ ਨਾਲ ਪੂਰਾ ਤਾਵਨ ਕੀਤਾ ਇਹ ਭਾਈਜਾਨ ਕੋਈ ਵੀ ਕੰਮ ਆ ਨਾ ਕੋਈ ਵੀ ਚੀਜ਼ ਆ ਟੀਮ ਵਰਕ ਤੋਂ ਬਗੈਰ ਜ਼ੈਨ ਭਾਈ ਇਹ ਨਹੀਂ ਕੰਪਲੀਟ ਨਹੀਂ ਹੋ ਸਕਦੀ ਜੀ ਬਿਲਕੁਲ ਠੀਕ ਹੋ ਗਿਆ ਅਤੇ ਮੈਂ ਪੂਰੀ ਆਪਣੀ ਯੂਨੀਅਨ ਨੂੰ ਇਸ ਚੀਜ਼ ਦੀ ਮੁਬਾਰਕਬਾਦ ਪੇਸ਼ ਕਰਦਾ ਵਾਂ ਕਿ ਉਹਨਾਂ ਨੇ ਪਹਿਲਾ ਟੂਰਨਾਮੈਂਟ ਉਡਾਇਆ ਠੀਕ ਹੈ ਯੂਨੀਅਨ ਬਣਨ ਤੋਂ ਬਾਅਦ ਔਰ ਉਹਦੇ ਵਿੱਚ ਉਹਨਾਂ ਨੇ ਭਰਪੂਰ ਤਰੀਕੇ ਨਾਲ ਮਿਹਨਤ ਕਰਕੇ ਸਾਰਿਆਂ ਨੇ ਆਪਣਾ ਆਪਣਾ ਹੱਕ ਅਦਾ ਕੀਤਾ ਸਭ ਤੋਂ ਵੱਡੀ ਚੀਜ਼ ਤੁਸੀਂ ਜ਼ੈਨ ਭਾਈ ਮੀਡੀਆ ਔਰਗਨਾਈਜ਼ਰ ਜਿਹੜਾ ਹੈ ਉਹਦੀ ਉਹਦੀ ਬਹੁਤ ਜ਼ਿਆਦਾ ਜਿਹੜਾ ਨਾ ਉਹਦੇ ਆਪਣਾ ਸਿਰ 'ਤੇ ਜਿਹੜਾ ਵਾ ਜ਼ਿੰਮੇਦਾਰੀ ਹੁੰਦੀ ਹੈ ਮਾਸ਼ਾਅੱਲਾ ਤੁਸੀਂ ਵੀ ਆਪਣੀ ਜ਼ਿੰਮੇਦਾਰੀ ਖੂਬ ਨਿਭਾਈ ਛੋਟੀਆਂ ਮੋਟੀਆਂ ਗਲਤੀਆਂ ਸਾਰਿਆਂ ਕੋਲ ਹੁੰਦੀਆਂ ਨੇ ਹਾਂਜੀ ਸਾਡੇ ਕੋਲ ਵੀ ਹੋ ਜਾਂਦੀਆਂ ਨੇ ਦੂਸਰਿਆਂ ਕੋਲ ਵੀ ਹੋ ਸਕਦੀਆਂ ਨੇ ਲੇਕਿਨ ਇਹ ਹੈ ਕਿ ਗਲਤੀ ਨੂੰ ਫੌਰੀ ਤੌਰ ਦੇ ਉੱਤੇ ਆਪਣੀ ਨੂੰ ਠੀਕ ਕਰ ਲੈਣਾ ਔਰ ਉਸ ਤੋਂ ਬਾਅਦ ਫਿਰ ਅੱਗੇ ਲੈ ਕੇ ਚੱਲ ਪੈਣਾ ਇਹ ਹੀ ਇੱਕ ਹੁਸਨ ਹੁੰਦਾ ਵਾ ਠੀਕ ਹੈ ਕੰਮ ਦਾ ਔਰ ਅੱਲਾਹ ਤਾਲਾ ਦਾ ਸ਼ੁਕਰ ਹੈਗਾ ਵਾ ਕਿ ਮੈਂ ਬੜਾ
ਜਿੰਨਾ ਸ਼ੁਕਰ ਅਦਾ ਕਰ ਲਾਂ ਥੋੜ੍ਹਾ ਵਾ ਕਿ ਸਾਡਾ ਮਾਸ਼ਾਅੱਲਾ ਸਾਰਾ ਗਰੁੱਪ ਹੀ ਬਹੁਤ ਜ਼ਬਰਦਸਤ ਹੈਗਾ ਮਾਸ਼ਾਅੱਲਾ। ਔਰ ਮੈਂ ਹੁਣ ਜਿਹੜੇ ਮੇਰੇ ਭਰਾ ਸਾਰੇ ਚੈਂਪੀਅਨ ਬਣੇ ਨੇ ਜਾਂ ਪੋਜੀਸ਼ਨਾਂ 'ਤੇ ਆਏ ਨੇ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਮੁਬਾਰਕ। ਰਾਣਾ ਮੁੰਨਾ ਸਾਹਿਬ ਨੂੰ ਮੈਂ ਆਪਣਾ ਤੁਹਾਡੇ ਜ਼ਰੀਏ ਜ਼ਰਾ ਮੁਬਾਰਕਬਾਦ ਪੇਸ਼ ਕਰਨਾ ਚਾਹੁੰਦਾ ਵਾਂ ਕਿ ਚੈਂਪੀਅਨ ਬਣੇ ਨੇ ਮਾਸ਼ਾਅੱਲਾ। ਅਤੇ ਇਹਨਾਂ ਨੇ ਕਿਹਾ ਸੀ ਕਿ ਜਿਹੜਾ ਚੈਂਪੀਅਨ ਬਣੇਗਾ ਉਹਨੂੰ ਮੋਢੇ 'ਤੇ ਚੁੱਕ ਕੇ ਲੈ ਕੇ ਜਾਵਾਂਗੇ। ਇਨਸ਼ਾਅੱਲਾ ਮੁੰਨਾ ਸਾਹਿਬ ਤੁਹਾਨੂੰ ਅਤੇ ਤੁਹਾਡੇ ਭਰਾ ਨੂੰ ਅਸੀਂ ਮੋਢੇ 'ਤੇ ਚੁੱਕ ਕੇ ਸਟੇਜ ਦੇ ਉੱਪਰ ਲੈ ਕੇ ਜਾਵਾਂਗੇ। ਵਾਹ ਜੀ ਵਾਹ। ਤੁਹਾਡੀ ਜਿਹੜੀ ਗੱਲ ਆ ਉਹ ਅਸੀਂ ਪੂਰੀ ਕਰਾਂਗੇ ਇਨਸ਼ਾਅੱਲਾ। ਇਨਸ਼ਾਅੱਲਾ। ਦੂਸਰੇ ਨੰਬਰ 'ਤੇ ਸਾਡੇ ਹਾਜੀ ਅਹਿਮਦ ਜ਼ਮਾਨ ਸਾਹਿਬ ਸੀਨੀਅਰ ਆਪਣਾ ਸਾਡੇ ਸਦਰ ਵੀ ਹੈਗੇ ਨੇ ਔਰ ਸੀਨੀਅਰ ਪਲੇਅਰ ਹੈਗੇ ਨੇ ਮਾਸ਼ਾਅੱਲਾ। ਔਰ ਮਾਸ਼ਾਅੱਲਾ ਉਹਨਾਂ ਨੇ ਵੀ ਅਖੀਰ ਕਰ ਦਿੱਤੀ ਹੈ ਕਬੂਤਰ ਉਡਾਉਣ ਵਾਲੀ। ਠੀਕ ਹੈ, ਆਉਂਦੇ ਉਹ ਜ਼ਰਾ ਇੰਝ ਕਰਕੇ ਹੀ ਹੈ, ਠੀਕ ਹੈ ਨਾ, ਲੇਕਿਨ ਆਏ ਨੇ, ਪੂਰੇ ਆਏ ਨੇ। ਉਹਨਾਂ ਨੇ ਦੱਸਿਆ ਕਿ ਮੈਂ ਹੈ ਮਾਸ਼ਾਅੱਲਾ ਮਾਸ਼ਾਅੱਲਾ। ਫਿਰ ਉਹਦੇ ਵਿੱਚ ਆਪਣਾ ਉਸ ਤੋਂ ਬਾਅਦ ਆਦਮ ਲੋਹੀ ਸਾਹਿਬ ਮਾਸ਼ਾਅੱਲਾ ਉਹਨਾਂ ਨੇ ਬਹੁਤ ਅੱਛੀ ਪਰਫਾਰਮ ਦਿੱਤੀ ਹੈਗੀ। ਆਜ਼ਾਦ ਬਾਜਵਾ ਸਾਹਿਬ, ਹਾਂਜੀ ਆਜ਼ਾਦ ਬਾਜਵਾ ਸਾਹਿਬ ਨੇ, ਫਿਰ ਮਹਿਰ ਪੋਲਾ ਮੰਡੀ ਵਾਲਾ, ਹਾਂਜੀ ਮਾਸ਼ਾਅੱਲਾ। ਇਸ ਤੋਂ ਇਲਾਵਾ ਵੀ ਜਿਹੜੇ ਸਾਡੇ ਭਰਾ ਜਿਹੜੇ ਨੇ ਜਿਹੜੇ ਪੋਜੀਸ਼ਨ 'ਚ ਨਹੀਂ ਵੀ ਆਏ, ਪਰਫਾਰਮੈਂਸ ਸਾਰਿਆਂ ਨੇ ਅੱਛੀ ਦਿੱਤੀ ਹੈ ਮਾਸ਼ਾਅੱਲਾ। ਠੀਕ ਹੈ, ਔਰ 59 ਛੱਤਾਂ ਦਾ ਟੂਰਨਾਮੈਂਟ ਜੀ ਫੈਸਲਾਬਾਦ 'ਚ, ਸਭ ਤੋਂ ਵੱਡਾ ਟੂਰਨਾਮੈਂਟ ਚੌਧਰੀ ਕਮਰੋ ਜ਼ਮਾਨ ਗਰੁੱਪ ਫੈਸਲਾਬਾਦ ਫਲਾਇੰਗ ਐਸੋਸੀਏਸ਼ਨ ਨੇ ਉਡਾਇਆ ਔਰ ਉਹਨੂੰ ਕੰਪਲੀਟ ਕੀਤਾ। ਕੋਈ ਆਵਾਜ਼ ਨਹੀਂ ਹੈ ਕਿਸੇ ਸਾਈਡ ਤੋਂ ਕਿ ਕੋਈ ਦੋ ਨੰਬਰੀ ਹੈ, ਕੋਈ ਆਪਣਾ ਕਰ ਦਿੱਤਾ, ਕੋਈ ਫੈਸਲਾ ਕਰਤਾ ਗਲਤ, ਇੱਦਾਂ ਦਾ ਕਰਤਾ, ਇੱਦਾਂ ਦਾ। ਅੱਲਾਹ ਤਾਲਾ ਦਾ ਸ਼ੁਕਰ ਹੈ, ਸਭ ਭਰਾ ਸਾਡੇ ਨਾਲ ਪੂਰੇ ਮੌਤ। ਸਰ, ਕਿਸੇ ਜਿਹੜਾ ਕਬੂਤਰ 6 ਵਜੇ ਬੈਠਦਾ ਰਿਹਾ, ਜ਼ਰਾ ਉਹਦਾ ਸ਼ੌਕ 'ਤੇ ਕਰਾਓ। ਅਤੇ ਕੋਈ ਇੱਕ ਜਾਂ ਦੋ ਜੋੜੇ ਐਸੇ ਜਿਨ੍ਹਾਂ ਦੀ ਤੁਸੀਂ ਬਰੀਡ ਬਣਾਉਂਦੇ ਹੋ ਔਰ ਅੱਗੇ ਤੋਂ ਅੱਗੇ ਉਹਨਾਂ ਨੂੰ ਕ੍ਰਾਸ ਲਾਉਂਦੇ ਹੋ ਜਾਂ ਵਧਾਉਂਦੇ ਹੋ ਜਾਂ ਉਡਾਉਂਦੇ ਹੋ, ਉਹਦਾ ਸ਼ੌਕ ਕਰਾ ਦਿਓ ਜੀ। ਜ਼ੀਸ਼ਾਨ ਅਸਲਮ ਬਾਈ, ਜਿੰਮੀ ਜਾਨ ਬਾਈ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਪੋਮੀ ਭਾਈ, ਹਰ ਰੋਜ਼ 5 ਤੋਂ ਤੁਸੀਂ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲੇ ਮੈਨੂੰ ਇੱਕ ਗੱਲ ਕਹੀ ਸੀ ਕਿ ਇਹਦਾ ਭਰਾ ਪਿਓ ਕੀ ਕਹਿਣ ਡਿਆ ਸੀ। ਮੈਂ ਕਹਿ ਰਿਹਾ ਸੀ ਕਿ ਇਹਦਾ ਜਿਹੜਾ ਪਿਓ ਆ ਨਾ, ਹਾਂਜੀ, ਉਹ ਮੈਂ ਤੁਹਾਨੂੰ ਦਿੰਦਾ ਸੀਗਾ, ਤੁਸੀਂ ਇੱਕ ਦਿਨ ਮੇਰੇ ਕੋਲ ਆਏ ਸੀ। ਉਹਦਾ ਭਰਾ ਤੁਸੀਂ ਲੈ ਗਏ ਸੀ, ਜਿਹੜਾ ਤੁਹਾਨੂੰ ਹੂ, ਇਹਦਾ ਚਾਚਾ, ਇਹਦਾ ਚਾਚਾ। ਅੱਛਾ, ਮੈਂ ਇਹਦਾ ਪਿਓ ਦਿੰਦਾ ਸੀ ਤੁਹਾਨੂੰ। ਠੀਕ ਹੈ, ਤੁਸੀਂ ਕਹਿੰਦੇ ਨਹੀਂ, ਐ ਸੁੱਟਦੇ ਬੋਮੀ ਮਾਂ ਲੈ ਕੇ ਜਾਣਾ। ਸਕੇ ਭਰਾ ਸੀ, ਕੋਈ ਚੋਰ ਸੀ? ਹਾਂਜੀ ਹਾਂਜੀ, ਠੀਕ ਹੈ। ਬਸ ਉਹ ਇੱਕ ਜ਼ਰਾ ਇੱਕ ਥੋੜੀ ਜਿਹੀ ਕੁਆਲਿਟੀਆਂ ਹੋਰ ਸੀ, ਇੱਕ ਚ ਹੋਰ ਸੀ, ਉਹਦਾ ਕਲਰ ਜ਼ਰਾ ਡੱਬਾ ਲਿਆਂ ਵਾਲਾ ਸੀ, ਲਾਲ ਪਰੀਆਂ ਵਾਲਾ, ਇਹ ਜ਼ਰਾ ਹੀਨੋ ਟੈਪ ਆ ਪਿਓ, ਜਿਹੜਾ ਚੀਨਾ ਵਾ ਜ਼ਰਾ ਚੀਨਾ। ਠੀਕ, ਇਹ ਅਸੀਂ ਅੱਗੇ ਆਪਣੇ ਡੌਨ ਜਿਹੜੇ ਆ ਨਾ ਉਹਨਾਂ 'ਚ ਮਿਕਸ ਕੀਤਾ ਟੈਡੀਆਂ। ਅੱਛਾ ਜੀ, ਜ਼ੈਨ ਭਾਈ, ਇਹ ਇਹਦੀ ਇਹ ਕੁਆਲਿਟੀ ਹੈ, ਕਬੂਤਰ ਨਿਕਲਿਆ ਨਾ, ਹਾਂਜੀ, 2 ਮਿੰਟ 'ਚ ਕਾਲ। ਅੱਛਾ, ਦੋ ਜੁਟਾਂ ਇਹ ਰਾਤ ਰਹਿ ਕੇ ਬੈਠਾ? ਨਹੀਂ, ਇਹ ਨਹੀਂ ਰਾਤ ਰਹਿ ਕੇ ਬੈਠਾ, ਦੂਸਰਾ ਦੁਕਾਨਾਂ ਛੱਟੇ ਵਾਲਾ, ਇਹ ਬਹਿ ਜਾਂਦਾ, ਇਕੱਠੇ ਨਿਕਲੇ ਆ ਦੋਨੋਂ। ਸਾਜ, ਕੀ ਵਜ੍ਹਾ ਰਾਤ ਨੂੰ ਘਰ ਬਹਿਣ ਦੀ? ਇਹ ਜਿਹੜਾ ਮਾਰਦਾ ਨਾ ਕਬੂਤਰ ਬੀਟ, ਹਾਂਜੀ, ਉਹ ਕਬੂਤਰ ਜਿਹੜਾ ਨਾ ਘੱਟ ਰੁਕਦਾ, ਜਿਹੜਾ ਕਬੂਤਰ ਖੜਾ ਹੋ ਕੇ ਆਉਂਦਾ ਨਾ ਉਹ ਜ਼ਰਾ ਤੰਗ ਹੋ ਜਾਂਦਾ ਥੋੜ੍ਹਾ ਜੀ। ਠੀਕ, ਪਰਦਾ ਵੀ ਸ਼ੌਕ ਕਰਾਓ ਸਰ। ਬਿਲਕੁਲ, ਪਰਦਾ ਸ਼ੌਕ ਕਰਾਓ। ਮਾਸ਼ਾਅੱਲਾ, ਬੜੀ ਅੱਛੀ ਲੈਂਥ ਹੈ, ਗੁੱਡ ਹੋ ਗਿਆ ਸਰ, ਓਕੇ ਹੋ ਗਿਆ। ਤੁਸੀਂ ਹੱਥ ਫੜ ਕੇ ਕਬੂਤਰ ਚੈੱਕ ਕਰੋ, ਮੇਰੇ ਕਬੂਤਰਾਂ ਦਾ ਵਜ਼ਨ ਕੋਈ ਨਹੀਂ ਹੁੰਦਾ। ਬਿਲਕੁਲ ਜੀ ਦੋਸਤੋ, ਲਾਈਟ ਵੇਟ ਹੈ ਔਰ ਪੱਕੇ ਰੰਗ ਨੇ ਕਬੂਤਰਾਂ ਦੇ। ਜੀ ਦੋਸਤੋ, ਦੇਖ ਰਹੇ ਹੋ ਤੁਸੀਂ ਚੈਂਪੀਅਨ ਕਬੂਤਰਾਂ ਦੀ ਅੱਖਾਂ ਦੇ ਵਿੱਚ ਰੋਸ਼ਨੀ ਕਿੰਨੀ ਹੈ ਔਰ ਜਿਹੜੇ ਹਨੇਰੇ ਦੇ ਵਿੱਚ ਬਹਿਣ ਵਾਲੇ ਕਬੂਤਰ ਨੇ ਉਹਨਾਂ ਦੀਆਂ ਆ ਕਾਲਾ ਨੂਰ ਹੈ ਜਿਹੜਾ, ਇਹਦੀ ਗੁਲਾਈ ਦੇਖੋ ਕਿੰਨੀ ਹੈ, ਨੂਰ ਗੋਲ ਹੈ ਔਰ ਅੱਖ ਦੇ ਬਿਲਕੁਲ ਸੈਂਟਰ ਦੇ ਵਿੱਚ। ਇਹਨਾਂ ਕਬੂਤਰਾਂ ਦੀ ਜਿਹੜੀ ਪਕੜ ਹੁੰਦੀ ਹੈ ਨਾ, ਇਹ ਬਹੁਤ ਜ਼ਿਆਦਾ ਹੁੰਦੀ ਆ ਔਰ ਇਹ ਆਮ ਕਬੂਤਰਾਂ ਨਾਲੋਂ ਜ਼ਿਆਦਾ ਜਿਹੜਾ ਨਾ ਉਹ ਦੇਖਦੇ ਆ ਔਰ ਬਹਿੰਦੇ ਆ। ਪਲਕ ਵੀ ਦੇਖੋ ਕਿੰਨੀ ਇਹਨਾਂ ਦੀ ਗੋਲ ਆ ਔਰ ਕਿੰਨੀ ਬਰੀਕ ਆ, ਮਾਸ਼ਾਅੱਲਾ। ਬਾਹਰ ਵੀ ਦਿਖਾਓ ਸਰ, ਮਾਸ਼ਾਅੱਲਾ, ਪੂਰੀ ਦਿਹਾੜੀ ਉੱਡੇ ਆ ਅਤੇ ਅੱਜ ਵੀ 12 ਵਜੇ ਬਹਿੰਦੇ ਆ ਵਾ ਅਤੇ ਫਿਰ ਹੱਥ 'ਚ ਜਿਹੜਾ ਜ਼ੋਰ ਲਾਉਂਦੇ ਆ। ਛੱਡੋ ਜੀ ਜੀ ਜੀ, ਮਾਸ਼ਾਅੱਲਾ, ਜ਼ਬਰਦਸਤ ਜੀ। ਪੋਮੀ ਭਾਈ, ਇੱਕ ਅੱਧਾ ਜੋੜੇ ਦਾ ਵੀ ਪੋਮੀ ਭਾਈ ਸ਼ੌਕ ਕਰਾਓ।
ਜੋੜਾ ਕਿਸ ਕਿਸਮ ਦਾ ਦੇਖਣਾ ਚਾਹੋਗੇ? ਜਿਹਦੇ 'ਚ ਤੁਹਾਡੀ ਜਾਨ ਹੋਵੇ ਉਹ ਜੋੜਾ ਦਾ ਸ਼ੌਕ ਕਰਾ ਦਿਓ, ਮਜ਼ਾ ਤਾਂ ਉਸੇ ਦਾ ਹੈ ਨਾ ਭਾਅ ਜੀ। ਕਿਹੜਾ ਸ਼ੌਕ ਕਰਾਉਣਾ ਜੀ? ਜਿਹੜਾ ਮਰਜ਼ੀ ਕਰਾ ਦਿਓ ਜੀ। ਮਾਸ਼ਾਅੱਲਾ ਜੀ, ਪੂਮੀ ਬਾਈ ਨੇ ਬੜੀ ਅੱਛੀ ਮੈਨੂਫੈਕਚਰਿੰਗ ਕੀਤੀ ਹੈ। ਅੱਛਾ ਜੀ, ਉਸਤਾਦ ਨੇ ਮੈਨੂੰ ਬੜੇ ਪਿਆਰ ਨਾਲ ਦਿੱਤੇ ਹੋਏ ਨੇ। ਅੱਛਾ ਜੀ, ਲਓ ਜੀ, ਅਸਲ ਡੱਬ ਵਾਲੇ ਸਲੇਟੀ ਡੱਬ ਵਾਲੇ ਕਬੂਤਰ ਨੇ ਆ, ਔਰ ਉਸਤਾਦ ਮੋਹਤਰਮ ਮਸਲਮ ਭੱਟ ਸਾਹਿਬ ਨੇ ਭੂਮੀ ਬਾਈ ਨੂੰ ਗਿਫਟ ਕੀਤੇ ਨੇ ਆ। ਮਾਸ਼ਾਅੱਲਾ, ਕੁੰਦਾ ਖੋਲੋ ਜੀ ਪਿਆਰੇ। ਫਰ ਨਹੀਂ ਉੱਪਰ ਕਰਨ ਦੇ ਦਿੰਦੇ, ਨਹੀਂ ਕਰਨ ਦੇ ਰਿਹਾ ਕਬੂਤਰ। ਅੱਛਾ ਜੀ, ਨਹੀਂ ਕਰ ਰਿਹਾ ਜਿੰਨਾ ਲਾ ਜ਼ੋਰ ਥੱਲੇ ਹੱਥ ਰੱਖ ਤੇਰਾ ਥੱਲੇ ਤਾਂ ਹੁਣ ਥੋੜ੍ਹਾ ਜਿਹਾ ਚੁੱਕਿਆ, ਹਾਂ ਚੁੱਕਣ ਨਹੀਂ, ਪਰ ਨਹੀਂ ਚੁੱਕਣ ਦੇ ਰਿਹਾ, ਪਰ ਨਹੀਂ ਚੁੱਕਣ ਦੇ ਰਿਹਾ। ਸਹੀ ਗੱਲ, ਬੜੀ ਜਾਨ ਹੈ ਜੀ ਇਹਦੇ ਵਿੱਚ। ਇਹਦੇ ਨਾਲ ਜਿਹੜੀ ਅਸੀਂ ਹੁਣ ਮਾਦੀ ਲਾਈ ਨੇ ਤੇ ਸਕੇ ਭਰਾ ਦੀ ਅਸੀਂ ਸਲੇਟਨ ਪੱਠੀ ਕਢਾ ਕੇ ਅਸੀਂ ਲਗਾਈ ਹੈ। ਅੱਛਾ ਜੀ, ਔਰ ਪਿਓਰ ਹਾਲਤ 'ਚ ਅਸੀਂ ਆਪਣੇ ਘਰ ਦੇ ਇਤਨੇ ਅੱਛੇ ਬਣਾ ਲਏ ਹੈਗੇ ਆ, ਮਤਲਬ ਮਾਸ਼ਾਅੱਲਾ। ਉਸਤਾਦ ਸ਼ਹਿਜ਼ਾਦਾ ਭਾਈ ਵੀ ਨਾਲ ਆ ਜੀ। ਉਸਤਾਦ ਸ਼ਹਿਜ਼ਾਦਾ ਨੰਬਰ 1 ਇਹ ਲਾਈ ਪੱਠੀ ਇਹਦੇ ਨਾਲ। ਲਓ ਜੀ, ਇਹ ਇੱਕ ਪੱਠੀ ਲਾਈ ਹੈ ਪੋਮੀ ਬਾਈ ਨੇ, ਇਹਦੇ ਭੈਣ ਭਰਾ ਇਹਨਾਂ ਦੇ ਕੋਲ ਹਰ ਸਾਲ ਬਾਜ਼ੀ ਦੇ ਵਿੱਚ ਉੱਡਦੇ ਨੇ, ਤੇ ਇਹ ਜੋੜਾ ਇਹਨਾਂ ਨੇ ਲਾਇਆ। ਇਹਦਾ ਪਿਓ ਕਾਲਾ ਔਰ ਬੱਚਾ ਸਲੇਟੀ ਕੱਢਿਆ। ਅੱਛਾ, ਤੇ ਅਸੀਂ ਇੱਕੋ ਹੀ ਨਸਲ ਦੇ ਕਰਦੇ ਆ, ਪਿਓਰ ਹਾਲਤ 'ਚ ਕਰ ਦਿੱਤੇ ਹੈਗੇ। ਅਗੋ ਕਹੋਗੇ ਤਾਂ ਦੋ ਬੱਚੇ ਵੀ ਇੱਦਾਂ ਦੇ ਨਿਕਲੇ, ਮੈਂ ਦਿਖਾਉਂਦਾ ਤੁਹਾਨੂੰ, ਦਿਖਾ ਦਿਓ। ਪਿਓਰਟੀ 'ਚ ਹੈਗੇ ਆ, ਮਾਸ਼ਾਅੱਲਾ। ਕੁੰਦਾ ਖੋਲਿਓ ਜੀ, ਝਾੜੇ ਪਏ ਜੀ ਇਧਰ। ਮਾਸ਼ਾਅੱਲਾ ਜੀ, ਮਾਸ਼ਾਅੱਲਾ, ਬਹੁਤ ਆਲਾ, ਮਾਸ਼ਾਅੱਲਾ, ਬਹੁਤ। ਬਸ ਕੋਈ ਨਹੀਂ, ਵੱਡੇ ਦਾ ਉਹ ਬੱਚਿਆਂ ਦਾ ਕੀ ਦੇਖਣਾ। ਜੋੜਾ ਲਗਾਇਆ ਜੀ, ਭਾਅ ਜੀ ਇੱਕ ਡੌਨ ਕਬੂਤਰ ਦਾ ਸ਼ੌਕ ਕਰਾ ਦਿਓ ਮੇਰੀ ਫਰਮਾਇਸ਼ 'ਤੇ। ਚਲੋ ਕਰਾ ਦਿਓ। ਚੈਨਲ ਬਣਾਏ ਨੂੰ ਕੋਈ 4 ਕੁ ਮਹੀਨੇ ਹੋ ਗਏ। ਅੱਛਾ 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 ਅੱਛਾ, ਤੁਸੀਂ ਪੋਮੀ ਭਾਈ ਦੇ ਛਕੇੜ ਦੋ। ਅੱਛਾ ਅੱਛਾ, ਮਾਸ਼ਾਅੱਲਾ। ਲਓ ਜੀ, ਇਹ ਆਇਆ ਕਬੂਤਰ ਕਮਾਲ ਦਾ, ਨਵਾਂ ਜੋੜਾ ਤਸਵੀਰ ਵਾਲਾ ਕਬੂਤਰ ਹੈ। ਉੱਧਰ ਆ ਜਾਓ, ਇਹਦੀ ਮਾਦੀ ਵੀ ਲਿਆ ਦਾ। ਲਓ ਜੀ, ਤਸਵੀਰ ਵਾਲਾ ਜੋੜਾ, ਤਸਵੀਰ ਵਾਲਾ ਕਬੂਤਰ। ਇਹਦੀ ਮਾਦੀ ਲਿਆਓ, ਕਰ ਆਪ ਫੜ ਕੇ ਲਿਆ। ਕਿਆ ਬਾਤ ਹੈ, ਕਾਬਲ ਚ ਜ਼ਰਾ ਪਾਰਪੁਰ ਥੋੜੇ ਜਿਹੇ ਖਰਾਬ ਹੋਏ। ਕੋਈ ਗੱਲ, ਅਸਲ ਤਸਵੀਰ ਵਾਲਾ ਕਬੂਤਰ ਹੈ ਜੀ, ਭੱਟ ਸਾਹਿਬ ਦਿੱਤਾ ਔਰ ਨਾਲ ਇਹਦੇ ਇਹਨਾਂ ਨੇ ਲਿਆ ਬਾ, ਟੈਡੀ ਲਿਆ। ਚਲੋ ਟੈਡੀ ਦਾ ਵੀ ਸ਼ੌਕ ਕਰਾ ਦਿਓ, ਕਰਾ ਦਿਓ, ਕਰਾ ਦਿਓ ਉਸਤਾਦ ਜੀ। ਭਾਈ ਜ਼ਰਾ ਅੱਖਾਂ ਦਾ ਪਹਿਲੇ ਸ਼ੌਕ ਕਰਾ।
ਇਹ ਫਿੱਕੇ ਡੈਡੀ ਮਾਸ਼ਾਅੱਲਾ ਦੋ ਨਸਲ ਤਿੰਨ ਨਸਲਾਂ ਬੱਚਾ ਉਡਾਏਗੀ ਹਾਂ ਉਡਾਉਂਦਾ ਵਾ ਇੱਕ ਇਹਦਾ ਦੋ ਭਾਏ ਭਰਾ ਪਾਏ ਸੀ ਇੱਕ ਬਾਜ਼ੀ 'ਚ ਰਾਤ ਰਹਿ ਗਿਆ ਵਾ ਲਓ ਜੀ ਇਹ ਮਾਦੀ ਉਸ ਤਸਵੀਰ ਵਾਲੇ ਕਬੂਤਰ ਨਾਲ ਲੱਗੀ ਹੈ ਮਾਸ਼ਾਅੱਲਾ ਜੀ ਜਾ ਚੈੱਕ ਕਰ ਸਾਰੇ ਜੀ ਸਰ ਹੁੰਦਾ ਦੇਖੋ ਸਰ ਪਾ ਇੱਥੇ ਨਾ ਬੋਲੋ ਮਾਸ਼ਾਅੱਲਾ ਜੀ ਮਾਸ਼ਾਅੱਲਾ ਬਹੁਤ ਫਾਈਟਰ ਬੜੀ ਤਿੱਖੀ ਹੈ ਯਾਰ ਲਾਜਵਾਬ ਆਊਟ ਕਲਾਸ ਬਹੁਤ ਆਲਾ ਇਹ ਕੀ ਕਹਿੰਦੇ ਹੋ ਇਹਨਾਂ ਕਬੂਤਰਾਂ ਨੂੰ ਤੁਸੀਂ ਇਹ ਅਸੀਂ ਤਸਵੀਰ ਵਾਲੇ ਕਹਿੰਦੇ ਹਾਂ ਇਹਨਾਂ ਨੂੰ ਜੀ ਜ਼ਬਰਦਸਤ ਓਕੇ ਸਰ ਤੁਹਾਨੂੰ ਹੁਣ ਦਿਖਾ ਦਿੰਦਾ ਡੌਨ ਕਬੂਤਰ ਦਿਖਾ ਦਿਓ ਅਤੇ ਉਹਦੇ ਨਾਲ ਜਿਹੜੀ ਮਾਦੀ ਲੱਗੀ ਉਹ ਦਿਖਾ ਦਿਓ ਅਤੇ ਬਸ ਸਰ ਲਓ ਜੀ ਦੋਸਤੋ ਮਜ਼ਾ ਆਇਆ ਜੀ ਤੁਹਾਨੂੰ ਕਬੂਤਰਾਂ ਦਾ ਹੁਣ ਤੁਹਾਨੂੰ ਮੈਂ ਆਪਣੀ ਪਸੰਦ ਦਾ ਇੱਕ ਕਬੂਤਰ ਦਾ ਸ਼ੌਕ ਕਰਵਾ ਰਿਹਾ ਜਿਹੜਾ ਪੋਮੀ ਭਾਈ ਦੇ ਕੋਲ ਆ ਔਰ ਮੈਨੂੰ ਬੜਾ ਪਸੰਦ ਆ ਉਹ ਕਬੂਤਰ ਸ਼ੌਕ ਕਰਾਉਣਾ ਤੁਹਾਨੂੰ ਅੱਛਾ ਡੌਨ ਦਾ ਪਿਓ ਵੀ ਦੇਖ ਲੈਂਦੇ ਹਾਂ ਮੇਰੇ ਖਿਆਲ ਨਾਲ ਤਾਂ ਡੌਨ ਇੱਥੇ ਅੰਦਰ ਹੀ ਆ ਠੀਕ ਅੰਦਰ ਹੀ ਆ ਡੌਨ ਚਲੋ ਬੰਦ ਕਰ ਦਿਓ ਫਿਰ ਚਲਾ ਜਾਓ ਲਓ ਸਰ ਇੱਕ ਕਬੂਤਰ ਦਾ ਮੇਰੀ ਪਸੰਦ ਦਾ ਸ਼ੌਕ ਕਰੋ ਇਹਦਾ ਨਾਮ ਆ ਡੌਨ ਤੇ ਡੌਨ ਐਵੇਂ ਨਹੀਂ ਬਣਦੇ ਉਹ ਇਹਦੀ ਧੀ ਆ ਜਿਹਦਾ ਉਹ ਚੀਨਾ ਪੱਠਾ ਜਿਹੜਾ ਮੈਂ ਸ਼ਾਮ ਨੂੰ ਕਹਿ ਰਿਹਾ ਬੈਠਦਾ ਇਹਦੀ ਧੀ ਆ ਉਹਦਾ ਕੁੰਦਾ ਖੁੱਲ ਜੀ ਦੋਸਤੋ ਦੇਖੋ ਕੁੰਦੇ ਮਜ਼ਾ ਨਾ ਆਏ ਕੁੰਦੇ ਦੇਖ ਕੇ ਤੇ ਫਿਰ ਕੈਸੇ ਸਾਰੇ ਕੁੰਦੇ ਬਾਹਰ ਪਰ ਨਹੀਂ ਕਿਚਨ ਦੇ ਰਿਹਾ ਆਪਣੇ ਦੀ ਰੱਖਦਾ ਪਰ ਝੜੇ ਪਿਆ ਇਹ ਜੀ ਘਰ ਤੁਹਾਡੇ ਬੱਚਾ ਨਿਕਲਿਆ ਇਹ ਮੈਨੂੰ ਉਸਤਾਦ ਵੱਲੋਂ ਆਇਆ ਵਾ ਅੱਛਾ ਜੀ ਰੱਖ ਦੇਣਾ ਜੀ ਠੀਕ ਹੈ ਇਹ ਉਸਤਾਦ ਵੱਲੋਂ ਆਇਆ ਵਾ ਪੂਰੇ ਮੇਰੇ ਕੋਲ ਸ਼ਾਮ ਤੱਕ ਉੱਡਿਆ ਹੋਇਆ ਵਾ ਖੁਦ ਬਸ ਲੈ ਲਈ ਤਸਵੀਰ ਲਓ ਜੀ ਦੋਸਤੋ ਇੱਕ ਅੱਧੇ ਮਾਦੀ ਦਾ ਸ਼ੌਕ ਕਰਾ ਦਿਓ ਜਾਂ ਇੱਕ ਅੱਧੇ ਹੋਰ ਕਬੂਤਰ ਕਿਸੇ ਦਾ ਸ਼ੌਕ ਕਰਾਉਣਾ ਕਰਾ ਦਿਓ ਕੀ ਆ ਗਈ ਠੀਕ ਅੱਛਾ ਜੀ ਲਓ ਜੀ ਇਹ ਵੀ ਕਬੂਤਰੀ ਮੇਰੀ ਬੜੀ ਫੇਵਰੇਟ ਹੈ ਓਮੀ ਭਾਈ ਦੇ ਕੋਲ ਨਿਸ਼ਾਨੀਆਂ ਲਾਈਆਂ ਹੁੰਦੀਆਂ ਮੈਂ ਪੁੱਛਦਾ ਰਹਿੰਦਾ ਕਿਤੇ ਕਿਤੇ ਬੱਚੇ ਕੱਟੇ ਅਤੇ ਕਿਤੇ ਕਿਤੇ ਨਾਲ ਕੀ ਕੁਛ ਹੋ ਰਿਹਾ ਇਹ ਵੀ ਚੀਨਿਆਂ ਦੀ ਭੈਣ ਹੀ ਲੱਗਦੀ ਚੀਨਿਆਂ ਦੀ ਭੈਣ ਜਿਹੜਾ ਤੂੰ ਲੈ ਗਿਆ ਸੱਕੀ ਭੈਣ ਲਓ ਜੀ ਦੇਖੋ ਚੀਨੇ ਕਬੂਤਰਾਂ ਦਾ ਮੈਨੂੰ ਸ਼ੁਰੂ ਦਿਨ ਤੋਂ ਸ਼ੌਕ ਹੈ ਮਾਂ ਪਿਓ ਦਿਖਾ ਦਿੰਦੇ ਤੈਨੂੰ ਇਹਨਾਂ ਦਾ ਦਿਖਾ ਦਿਓ ਫਿਰ ਜੀ ਦੋਸਤੋ ਦੇਖੋ ਕੁੰਦੇ ਲੱਗੇ ਹੋਏ ਕਬੂਤਰੀ ਨੂੰ ਨਾ ਮਾਸ਼ਾਅੱਲਾ ਇਹ ਇਹਨਾਂ ਦੀ ਕੁਆਲਿਟੀ ਆ ਜਿਹੜੇ ਬਾਹਰ ਦੇ ਇਹ ਪਾਰਨੇ ਨਾ ਤਿੰਨ ਚਾਰ ਚੈਂਪੀਅਨ ਪਾਰਨੇ ਆ ਵਾਲੇ ਕੋਈ ਨਹੀਂ ਦੁੱਧ ਪੀਂਦੇ ਮੈਂ ਆਪੇ ਦਿਖਾਉਂਦਾ ਇਹਦਾ ਲਿਆ ਕੇ ਜੀ ਠੀਕ ਉੱਪਰ ਤਾਂ ਨਹੀਂ ਚੜ ਗਿਆ
माशाल्लाह 187 बंदे ने साडे नाल जिहड़े साडा शौक देख रहे ने। सारे बाहर कढ के दरवाजा बंद करते जरा उन्हां दा शौक करा दी। मैं करौना वा थल्ले। वाह जी वाह, क्या लाल परी कबूतर लाल हालत दे विच। अच्छा जी, एक नंबर हालत परले हाथ फड़ो। ऐ तुसी आज देख लेना, मैं लाल परी कबूतर इदां दे हुंदे परले हाथ फड़ो इहनूं ते ऐ। लो जी असल लाल परी कबूतर जी दोस्तों, ते हुसन दा भी बादशाह जी। ते पूरा रंग देखो, क्या बात है, माशाल्लाह माशाल्लाह, खूबसूरती दी पार वाली अखीर है ये। पार भी बहुत आला दिखाओ जी, पार भी भाई उरला कुंदा खोलो। हाँ जवाब नहीं भी। ऐसे कबूतर बंदे तेन जोड़िया च लाने चाहिए। देखो खूबसूरती भी पूरी, ते बच्चे भी तीन हाथ अगे उड़ रहे और उड़ा रहे हैं। बच्चा आप भी उड़ते हैं और अगे मेरे को अगे हड़ा रहे बच्चे, बहुत पचीना इन्हना चो ही है ना गबड़े। लाल परी असल कबूतर। अच्छा जी ਛੱਡ ਦੇ। ਹਾਂ ਜੀ ਛੱਡ ਦੋ ਯਾਰ, ਕਿਆ ਕਬੂਤਰੀ ਦਾ ਰੰਗ ਹੀ ਜਾਨ ਲੇਵਾ ਜਿਹੜੀ ਫੜੀ ਹੱਥ ਇਹਦੇ ਨਾਲ ਦਾ ਤੂੰ ਲੈ ਗਿਆ ਇਸ ਕਲਰ ਦਾ ਪੱਟਾ ਇਹਦਾ ਤੂੰ ਲੈ ਗਿਆ। ਹਾਂ ਐਸਾ ਹਾਂ ਕਲਰ ਜਵਾਬ ਨਹੀਂ। ਇੱਕ ਸੌ 86 ਵਾਚਿੰਗ ਵਿਊਜ਼ ਨੇ ਜੀ ਇਸ ਟਾਈਮ। ਮੈਂ ਕਿਹਾ ਜੀ ਅੱਛੇ ਕਬੂਤਰ ਲੋਕਾਂ ਨੂੰ ਦਿਖਾਓ। ਬਹੁਤ ਆਲਾ ਸਰ ਕੁੰਦਾ ਵੀ ਖੋਲ ਲਓ ਜੀ। 20 ਦੇ 20 ਚੰਗੇ ਆ ਇਸ ਕਬੂਤਰੀ ਦਾ ਭਾਜੀ, ਤੁਸੀਂ ਇਹ ਫੜੋ ਸਰ, ਇਹ ਹੁਣ ਇਹਦਾ ਸ਼ੌਕ ਮੈਂ ਕਰਾਂਗਾ। ਤੁਸੀਂ ਬਸ ਫੜ ਕੇ ਸਟਿਲ ਰੱਖਣਾ, ਮੈਂ ਆਪ ਹੀ ਕਰਾ ਦਿੰਦਾ। ਲਓ ਦੋਸਤੋ ਕਬੂਤਰੀ ਦੇ ਜਿਹੜੇ ਨੇ ਨਾ ਪਾਰ 20 ਦੇ 20 ਚੰਗੇ ਨੇ। ਪਰ ਤੁਸੀਂ ਟਿਕ ਮੋਬਾਈਲ ਨਹੀਂ, ਮੈਂ ਆਪ ਅੱਗੇ ਪਿੱਛੇ ਹੋਣਾ। ਦੂਸਰਾ ਪਾਰ ਦਿਖਾਓ ਜੀ, ਇੱਧਰੋਂ ਪਾਰ ਜਿਹੜਾ ਨਾ ਉਹ ਲਓ ਜੀ। ਮਜ਼ਾ ਆਇਆ ਜੀ ਪਾਰ ਦਾ, ਕਿੰਨਾ ਖੋਲ ਲਿਆ ਪਾਰ, ਕੋਈ ਵੀ ਪਾਰ ਉੱਤੋਂ ਮੂੰਹ ਨਹੀਂ ਖੋਲਿਆ ਕਿਸੇ ਨੇ, ਸਭ ਦੇ ਸਭ ਲੌਕ ਲੱਗੇ ਹੋਏ। ਔਰ ਬਾਹਰ ਦੇ ਪਾਰ ਵੀ ਦੇਖੋ, ਮੈਂ ਸਾਰੇ ਰੋਕਦਾ ਇਹਦੇ ਬੱਚੇ, ਪੱਠੀ ਹੋਵੇ ਪੱਠਾ ਹੋਵੇ। ਹੁਣ ਕੋਈ 5-7 ਰੋਕੇ ਹੈ ਨਾ? ਫਿਲਹਾਲ ਵਾਇਰਸ ਸੀਗਾ ਨਾ, ਤੇ ਅੱਗੋਂ ਨਿਕਲੇ ਨਹੀਂ, ਹੁਣ ਬੱਚੇ ਨਿਕਲੇ। ਅੱਛਾ ਅੱਛਾ ਅੱਛਾ, ਮਰਿਆ ਬਹੁਤ ਹੈ ਜ਼ੈਨ ਬਾਈ, 300 ਮਰਿਆ ਮੇਰਾ ਜਾਨਵਰ। ਉਹਨੇ ਦਾ ਕੋਈ ਪੱਠਾ ਵੀ ਦਿਖਾ ਦਿਆਂ ਜਿਹੜਾ ਅੱਗੋਂ ਚੀਨਾ ਦੇ ਜਿਹੜਾ ਮੈਂ ਜੋੜੇ ਲਾਇਆ। ਅੱਛਾ ਜੀ ਦਿਖਾ ਦਿਓ, ਜਿਹਦਾ ਉਹ ਬੱਚਾ ਜਿਹਦੀ ਉਹ ਪੱਠੀ। ਹਾਂ ਦਿਖਾ ਦਿਓ। ਲਓ ਜੀ 198 ਵਾਚਿੰਗ ਵਿਊਜ਼ ਨੇ, 201 ਬੰਦਾ ਹੋ ਗਿਆ ਸਾਡੇ ਨਾਲ। ਜੀ ਦੋਸਤੋ ਮੇਰਾ ਯੂਟਿਊਬ ਚੈਨਲ ਨੂੰ ਲਾਈਕ ਕਰਨਾ ਨਾ ਭੁੱਲਣਾ, ਜ਼ੈ ਬਰਡ ਨਿਊਜ਼ ਡੋਟ ਜ਼ੈਨ ਜੱਟ ਦੇ ਨਾਮ 'ਤੇ ਯੂਟਿਊਬ 'ਤੇ ਸਰਚ ਕਰੋ ਔਰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਵਾਰ ਵਾਰ ਦੇਖਣ ਨੂੰ ਮਿਲਣ, ਕਿਉਂਕਿ ਫੇਸਬੁੱਕ ਨੇ ਇਹ ਵੀਡੀਓ ਥੋੜ੍ਹੀ ਦੇਰ ਬਾਅਦ ਕੁਛ ਅਰਸੇ ਬਾਅਦ ਡਿਲੀਟ ਕਰ ਦੇਣੀ, ਫਿਰ ਤੁਹਾਨੂੰ ਇਹ ਮੌਕਾ ਨਹੀਂ ਮਿਲਣਾ। ਅਤੇ ਸਾਰਿਆਂ ਅੱਗੇ ਗੁਜ਼ਾਰਿਸ਼ ਹੈ ਕਿ ਉਹਨੂੰ ਲਾਈਕ ਕਰ ਲਓ। ਉਸਤਾਦ ਜੀ ਫੜੋ, ਮੈਂ ਸ਼ੌਕ ਕਰਾਂਗਾ। ਭਾਵੇਂ ਪੋਮੀ ਦਾ ਹਨੀ ਵਾਂਗੂ ਇੱਕ ਫਾਇਦਾ, ਹਨੀ ਤਰ੍ਹਾਂ ਨਾ ਕੱਦ ਲੰਬਾ ਹੈ, ਅਤੇ ਉੱਥੇ ਹੀ ਆ ਜਾਂਦਾ ਜਿੱਥੇ ਚਾਹੀਦਾ ਕੈਮਰਾ। ਔਰ ਇਨਸ਼ਾਅੱਲਾ ਤਾਲਾ ਤੁਹਾਨੂੰ ਮੈਂ ਸ਼ੌਕ ਕਰਾਉਣਾ, ਦੇਖੋ ਤੁਸੀਂ ਪੱਠਾ ਕੈਸਾ ਕੱਢੀ ਅਤੇ ਬੱਚੀ ਪੱਠੀ ਹੈ ਉਸ ਆ ਜੀ, ਉਹ ਵੀ ਪੱਠਾ ਹੀ ਹੈ ਇਸ ਕਬੂਤਰ ਦਾ, ਉਹ ਪੱਠਾ ਤੁਸੀਂ ਦੇਖੋ ਅੰਦਰ ਦੇ ਕੱਟ ਦੇਖੋ ਕੈਸੇ ਲੱਗੇ ਆ ਪਰਾਂ ਨੂੰ। ਇਹ ਬੜੇ ਖਾਸ ਹੀਨੋ ਬਣਾਏ ਆ ਨਾ ਅਸੀਂ ਆਪਣੇ ਘਰ, ਹੀਨੋ ਲਾਲ ਪਰੀਆਂ ਦੇ ਡੱਬ ਵਾਲੇ ਮਿਕਸ ਕਰਕੇ ਨਾ ਹੀਨੋ ਬਣਾ ਦਿੱਤੇ ਚੀਨੇ। ਮਾਸ਼ਾਅੱਲਾ ਇਹ ਕਿਹੜਾ ਜੀ? ਹਾਂ ਉਹਨਾਂ ਦਾ ਬੱਚਾ ਜੋੜਾ ਨਹੀਂ ਦਿਖਾਇਆ, ਜੋੜੇ ਦਾ ਬੱਚਾ, ਠੀਕ। ਇਹਦਾ ਗਾਂ ਉਹ ਬੱਚਾ ਜਿਹੜਾ ਉੱਡ ਰਿਹਾ ਵਾ, ਮਾਸ਼ਾਅੱਲਾ ਜੀ ਮਾਸ਼ਾਅੱਲਾ। ਉਹਨੂੰ ਡੋਨਾ 'ਚ ਮਿਕਸ ਕਰਤਾ ਵਾ, ਡੋਨ 'ਚ ਇਹਨੂੰ ਡੋਨ 'ਚ ਮਿਕਸ ਕਰਕੇ ਤਿਆ ਬਣਾ ਦਿੱਤਾ ਵਾ। ਕਿੱਡੀ ਪਿਆਰੀ ਆਖਿਆ ਸੀ, ਮੈਂ ਕਹਿੰਦਾ
ਆਪ ਉੱਡਦਾ ਹੋਵੇ ਸ਼ਾਮ ਨੂੰ ਬਵੇ। ਹਾਂ ਹਾਂ ਬਿਲਕੁਲ ਇਦਾਂ ਹੀ। ਲਓ ਜੀ ਸਰ, ਬਹੁਤ ਬਹੁਤ ਸ਼ੁਕਰੀਆ। ਹੋਰ ਹੈ ਕੋਈ? ਬਾਹਰ ਕੱਢੋ ਜ਼ਰਾ ਇੱਕ ਮਿੰਟ, ਸਾਰੇ ਅੰਦਰ ਹੀ ਚੱਲਦਾ ਮੈਂ। ਭਾਜੀ ਬਾਹਰ ਕੱਢੋ ਸਾਰੇ ਜ਼ਰਾ। ਥੱਲੇ ਕਾਫੀ ਕਬੂਤਰ ਉੱਪਰ ਚੜ ਗਏ ਨੇ, ਆ ਦੇਖੋ। ਮਾਸ਼ਾਅੱਲਾ ਜੀ, ਮਾਸ਼ਾਅੱਲਾ। ਸੋਮੀ ਬਾਈ, ਇਹ ਕਬੂਤਰ ਦਾ ਵੀ ਸ਼ੌਕ ਕਰਨਾ। ਇਹ ਆ ਹਰੀ ਠੱਲ ਵਾਲਾ ਜਿਹੜਾ ਮੇਰੇ ਕੈਮਰੇ 'ਚ। ਅੱਛਾ ਜੀ, ਇਹਦਾ ਬੱਚਾ ਕਿੱਥੇ ਹੈ? ਇਹ ਜੋੜਾ ਲਾਇਆ ਜੀ। ਅੱਛਾ ਲਾਇਆ ਜੀ। ਇਹ ਨਵਾਂ ਨਵਾਂ ਆਇਆ? ਨਹੀਂ, ਉਸਤਾਦ ਵੱਲੋਂ ਆਇਆ ਕਬੂਤਰ, ਅਤੇ ਥੋੜ੍ਹਾ ਜਿਹਾ ਜ਼ਰਾ ਕਮਜ਼ੋਰ ਸੀ, ਹੁਣ ਠੀਕ ਹੋ ਗਿਆ। ਇਹਦੀ ਹਲੇ ਨਸਲ ਨਹੀਂ ਬਣੀ? ਇਹਦੀ ਹਜੇ ਨਹੀਂ ਬਣੀ ਨਸਲ, ਉਸਤਾਦ ਨਾਲ ਕੋਈ ਹੈ ਜੀ ਨਸਲ? ਉਸਤਾਦਾਂ ਕੋਲ ਤਾਂ ਖਜ਼ਾਨੇ ਆ। ਤੋ ਜੀ ਦੋਸਤੋ, ਮੈਂ ਦੂਰੋਂ ਨਿਸ਼ਾਨਾ ਲਾਇਆ ਸੀ ਕਬੂਤਰ ਦਾ, ਅਤੇ ਦੇਖੋ ਤੁਸੀਂ ਕਿਹਾ ਕਬੂਤਰ, ਪਰ ਪੱਲਾ ਵੀ ਦੇਖੋ। ਇਹਨੂੰ ਕਹਿੰਦੇ ਤਰਤੀਬ, ਜਿਹਨਾਂ ਕਬੂਤਰਾਂ ਦੇ ਪਰਾਂ ਦੀ ਇਹ ਤਰਤੀਬ ਹੁੰਦੀ ਨੇ, ਅਸਲ ਉਹ ਬਰੀਡਰ ਕਬੂਤਰ ਹੁੰਦੇ। ਦੇਖ ਲਓ ਇਹ ਫੋਟਾ ਰੱਖ ਕੇ ਜਿਸ ਤਰ੍ਹਾਂ ਲਾਈਨ ਲਾਈ ਆ। ਇਹਨੂੰ ਤੂੰ ਛੱਡਣਾ, ਇਹਨੂੰ ਤੂੰ ਛੱਡਣਾ, ਅਤੇ ਫਿਰ ਤੈਨੂੰ ਮੈਂ ਮਾਦੀ ਦਿਖਾਉਣੀ ਜਿਹੜੀ ਆਪਣਾ ਲਾਈ ਹੈ। ਇਹਦੇ ਨਾਲ ਲਾਈ ਜੀ? ਹਾਂ। ਤੁਸੀਂ ਕਹਿਣਾ ਉਸਤਾਦ ਜੀ ਤੁਸੀਂ ਕਲਰ ਹੀ ਚੇਂਜ ਕਰਤਾ। ਇਹਨਾਂ ਚੋਂ ਛੱਡਿਆ ਵਾਲੇ ਬਣਦੇ ਦਿਖਾਓ ਜੀ। ਇਹ ਵੀ ਮਾਦੀ ਪਿਓਰ ਹੈ? ਹਾਂਜੀ। ਲਓ ਜੀ ਇਹ ਕਬੂਤਰੀ ਲਾਈ ਉਸਤਾਦਾਂ ਨੇ ਨਾਲ। ਜੀ ਪਰਦਾ ਵੀ ਸ਼ੌਕ ਕਰ। ਗੋਲੀ ਆ, ਗੋਲੀ। ਮਾਸ਼ਾ। ਲਓ ਜੀ ਪੋਮੀ ਭਾਈ, ਆਖਰ ਦੇ ਉੱਪਰ ਆਪਣੇ ਉਸਤਾਦ ਦੇ ਬਾਰੇ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨੇ ਇੰਨੇ ਅੱਛੇ ਕਬੂਤਰ ਦਿੱਤੇ ਔਰ ਇਵੇਂ ਤੁਹਾਡੀ ਰਹਿਨੁਮਾਈ ਕਰਦੇ ਰਹਿੰਦੇ ਨੇ, ਮਜ਼ੀਦ ਉਹਨਾਂ ਤੋਂ ਕੀ ਤਵੱਕੋ ਹੈ ਤੁਹਾਨੂੰ? ਭਜਨ, ਜਿੰਨਾ ਸ਼ੁਕਰੀਆ ਅਦਾ ਕਰ ਲਈਏ ਉਸਤਾਦ ਦਾ, ਉਨਾ ਘੱਟ ਹੈ। ਔਰ ਮੈਂ ਤਾਂ ਕਹਾਂਗਾ ਕਿ ਅੱਲਾ ਕਰੇ ਸਾਰਿਆਂ ਨੂੰ ਇਸ ਤਰ੍ਹਾਂ ਦੇ ਉਸਤਾਦ ਮਿਲਣ। ਆਮੀਨ। ਔਰ ਮਾਸ਼ਾਅੱਲਾ ਜਿੰਨੇ ਕਬੂਤਰ ਫਿਰਦੇ ਪਏ ਨੇ ਸਾਰੇ ਮੈਨੂੰ ਉਸਤਾਦ ਨੇ ਬੜੇ ਪਿਆਰ ਨਾਲ ਦਿੱਤੇ ਨੇ। ਮਾਸ਼ਾਅੱਲਾ। ਬਈ ਆਪਣੇ ਸੀਨੇ ਨਾਲ ਲਾ ਕੇ ਇਹਨਾਂ ਨੂੰ ਰੱਖਿਆ। ਮਾਸ਼ਾਅੱਲਾ। ਔਰ ਗ੍ਰੇਟ ਉਸਤਾਦ ਨੇ, ਔਰ ਸ਼ਹਿਨਸ਼ਾਹ ਦਿਲ ਦੇ ਸ਼ਹਿਨਸ਼ਾਹ ਹੈਗੇ। ਮਾਸ਼ਾਅੱਲਾ ਜੀ, ਮਾਸ਼ਾਅੱਲਾ। ਅੱਲਾ ਤਾਲਾ ਉਹਨਾਂ ਨੂੰ ਸਿਹਤ ਔਰ ਤੰਦਰੁਸਤੀ ਦੇਵੇ। ਹੁਣ ਤਾਂ ਉਹ ਮਾਸ਼ਾਅੱਲਾ ਪੰਜਾਬ 'ਚ ਵੀ ਬਹੁਤ ਅੱਛੀ ਪਰਫੋਰਮ ਦੇ ਰਹੇ ਨੇ। 84 ਘੰਟੇ 1 ਮਿੰਟ ਮਾਰੇ ਨੇ ਪਿਛਲੇ ਦਿਨ। ਹਾਂਜੀ ਹਾਂਜੀ। ਉਸ ਤੋਂ ਪਹਿਲੇ ਫਿਰ ਮਾਰੇ ਨੇ ਉਹਨਾਂ ਨੇ, ਆ ਫਿਰ ਸੁਬਾਹ ਪਿਛਲੇ ਦਿਨ ਫਿਰ 74 ਘੰਟੇ ਕੁਛ ਮਿੰਟ ਮਾਰੇ ਨੇ। ਹਰ ਕੱਪ ਦੇ ਵਿੱਚ ਮਾਸ਼ਾਅੱਲਾ ਉਹ ਇਸ ਟਾਈਮ ਪਹਿਲੇ ਦੂਸਰੇ ਤੀਸਰੇ ਨੰਬਰਾਂ 'ਚ ਪੰਜਾਬ ਦੀਆਂ ਕੱਪਾਂ 'ਚ ਜਾ ਰਹੇ ਨੇ। ਠੀਕ ਹੋ ਗਿਆ, 2-3 ਦਿਨ ਪਏ ਨੇ। ਅੱਲਾ ਤਾਲਾ ਖੈਰ ਕਰੇਗਾ, ਇਨਸ਼ਾਅੱਲਾ ਕਰੇ। ਇਨਸ਼ਾਅੱਲਾ ਟਫ ਟਾਈਮ ਪੂਰੇ ਪੰਜਾਬ ਨੂੰ ਉਹਨਾਂ ਨੇ ਦਿੱਤਾ ਹੋਇਆ ਵਾ, ਮਜ਼ੀਦ ਅੱਛੇ ਉੱਡਣਗੇ ਅੱਗੇ। ਇਨਸ਼ਾਅੱਲਾ, ਇਨਸ਼ਾਅੱਲਾ। ਬਹੁਤ ਸ਼ੁਕਰੀਆ ਪੋਮੀ ਭਾਈ, ਤੁਸੀਂ ਟਾਈਮ ਦਿੱਤਾ ਆਪਣਾ, ਮਿਹਰਬਾਨੀ।